अमन पुजार पीरी कहदी एक सब ने करना है मीरी कहदी जुल्म दे कोलो ना असाने डरना है अमन पुजार पीरी कहदी एक सब ने करना है मीरी कहदी जुल्म दे कोलो ना असाने डरना है राक्षसे तो डरदा ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜੁੜ ਬੈਠੇ ਖਾਲਸਾ ਜੀ ਆਪ ਜੀ ਬਹੁਤ ਹੀ ਮਹਾਨ ਯੋਧੇ ਸੰਤ ਸਿਪਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਯਾਦ ਦੇ ਅੰਦਰ ਜੁੜੇ ਹਾਂ ਮੇਰੀ ਪੀੜ੍ਹੀ ਦੇ ਮਾਲਕ ਸਤਿਗੁਰੂ ਜੀ ਜਿਨ੍ਹਾਂ ਨੇ ਦੁਨੀਆਂ ਦੇ ਅੰਦਰ ਇੱਕ ਪਹਿਲੀ ਇਤਿਹਾਸਕ ਜੰਗ ਕਰਕੇ ਦੋ ਤਲਵਾਰਾਂ ਪਹਿਨ ਕੇ ਦੁਨੀਆਂ ਦੇ ਹੰਕਾਰੀ ਅਤੇ ਭਵਾਨੀ ਲੋਕਾਂ ਦਾ ਮੂੰਹ ਮੋੜਿਆ ਅਤੇ ਜ਼ੁਲਮੀ ਤਲਵਾਰਾਂ ਨੂੰ ਤੋੜਿਆ ਅਤੇ ਉਹਨਾਂ ਦੀ ਯਾਦ ਦੇ ਅੰਦਰ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਸਤਿਗੁਰੂ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰ ਰਹੇ ਆ
ਸਾਰੀਆਂ ਸੰਗਤਾਂ ਆਓ ਸਤਿਗੁਰਾਂ ਦੇ ਚਰਨਾਂ ਨਾਲ ਜੁੜੀਏ। ਅੰਮ੍ਰਿਤ ਵੇਲੇ ਤੋਂ ਇਤਿਹਾਸ ਦੀਆਂ ਪੰਕਤੀਆਂ, ਸਤਿਗੁਰ ਜੀ ਦੀ ਪਵਿੱਤਰ ਬਾਣੀ ਦੇ ਸ਼ਬਦ ਸਰਵਣ ਕਰਦੇ ਆ ਰਹੇ ਹਾਂ। ਬਹੁਤ ਹੀ ਸਤਿਕਾਰਯੋਗ ਬਾਬਾ ਜੀ ਸ੍ਰੀਮਾਨ ਸੰਤ ਗਿਆਨੀ ਬਾਬਾ ਠਾਕੁਰ ਸਿੰਘ ਜੀ, ਕਿਉਂਕਿ ਭਾਵੇਂ ਉਹ ਹਰ ਇੱਕ ਸਟੇਜ ਤੋਂ ਕਹਿੰਦੇ ਨੇ ਕਿ ਸਾਡੇ ਨਾਂ ਦੇ ਨਾਲ ਸੰਤ ਨਹੀਂ ਲਾਉਣਾ, ਅਸਲੀ ਖਾਲਸਾ ਜੀ ਬਹੁਤ ਵਿਦਵਾਨ ਨੇ, ਰੱਬ ਦੀ ਕਚਹਿਰੀ ਵਿੱਚ ਪਹੁੰਚੇ ਹੋਣ ਦਾ ਪ੍ਰਮਾਣ ਆਪਣੇ ਸਾਹਮਣੇ ਰੱਖਦੇ ਨੇ ਤੇ ਬਹੁਤ ਹੀ ਸਤਿਕਾਰਯੋਗ ਨੇ, ਬਹੁਤ ਹੀ ਬਹੁਤ ਅਨਮੁੱਲੀਆਂ ਬਚਨ ਆਪਾਂ ਸਰਵਣ ਕੀਤੇ ਨੇ। ਆਓ ਸਤਿਗੁਰਾਂ ਦੇ ਚਰਨਾਂ ਵਿੱਚ ਧਿਆਨ ਧਰੀਏ। ਬਾਜਾਂ ਵਾਲੇ ਪ੍ਰੀਤਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਫਤਿਹ ਦਾ ਅਲੌਕਿਕ ਨਾਰਾ ਬੁਲੰਦ ਕਰੀਏ। ਕੋਈ ਰਸਨਾ ਬਾਂਧੀ ਨਾ ਰਹੇ, ਗੱਜ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂ, ਇੱਕ ਗੱਡੀ ਖੜੀ ਆ ਆਟੋ ਦਿਆ, ਰਾਹ ਦੇ ਵਿੱਚ ਕੋਈ ਡੇਕਾ ਲੱਗਦਾ, ਪੀਵੀ ਨੰਬਰ 32R9312, ਇਹ ਕਿਸੇ ਵੀ ਮੇਰੇ ਵੀਰ ਦੀ ਗੱਡੀ ਹੋਵੇ, ਪ੍ਰਬੰਧਕਾਂ ਵੱਲੋਂ ਬੇਨਤੀ ਕੀਤੀ ਗਈ ਆ ਤੇ ਉਹ ਗੱਡੀ ਰਾਹ ਦੇ ਵਿੱਚੋਂ ਕਿਸੇ ਪਾਸੇ ਸਾਈਡ ਤੇ ਲਾ ਕੇ ਕਢਾਉਣ ਦਾ ਯਤਨ ਕਰਨ ਕਿ ਆਓ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਧਿਆਨ ਨੂੰ ਜੋੜੀਏ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦਾ ਪਵਿੱਤਰ ਦਰ ਹੈ, ਜਿੱਥੇ ਆਪਾਂ ਸਤਿਗੁਰੂ ਜੀ ਦੇ ਉਸ ਮਹਾਨ ਜਾਤ ਦੇ ਅੰਦਰ ਜੁੜੇ ਆ ਤੇ ਇੱਥੋਂ ਸਭੇ ਮੁਰਾਦਾਂ ਹੀ ਮਿਲਦੀਆਂ ਨੇ। ਆਪਾਂ ਸਰਵਣ ਕਰਦੇ ਸੀ ਕਿ ਬਾਣੀ ਵਿੱਚ ਬਹੁਤ ਵੱਡੀ ਤਾਕਤ ਆ, ਭਾਵੇਂ ਕੁਝ ਲੋਕ ਇਸ ਤਾਕਤ ਨੂੰ ਨਹੀਂ ਮੰਨਦੇ, ਪਰ ਜਿਨ੍ਹਾਂ ਨੇ ਅਜਮਾਇਆ ਉਹ ਇਸ ਤਾਕਤ ਨੂੰ ਮੰਨਦੇ ਆ, ਕਿਉਂਕਿ ਮਿਹਨਤ ਕਰਨੀ ਪੈਂਦੀ ਹੈ। ਦੁਨੀਆਂ ਦੇ ਲੋਕ ਜਿਹੜੇ ਮਿਹਨਤ ਕਰਦੇ ਨੇ ਉਹ ਦੁਨੀਆਂ ਦੇ ਲੈਵਲ ਤੋਂ ਉੱਪਰ ਉੱਠ ਕੇ ਅਮੀਰ ਬਣ ਜਾਂਦੇ ਨੇ, ਉਹਨਾਂ ਨੂੰ ਅਮੀਰ ਕਹਿੰਦੇ ਨੇ। ਤੇ ਇੱਕ ਸਾਡੀ ਦੁਨੀਆ ਦੀ ਮੇਰੀ ਆ ਜੀ, ਜਿਹੜੇ ਅਸੀਂ ਦੁਨੀਆ ਦੀ ਮਾਇਆ ਇਕੱਠੀ ਕਰਦੇ ਹਾਂ, ਕਦੇ ਕੋਈ ਮਕਾਨ ਬਣਾ ਲਿਆ, ਕਦੇ ਕੋਈ ਗੱਡੀ ਖਰੀਦ ਲਈ, ਕਦੇ ਕੋਈ ਰਾਜ ਭਾਗਤ ਦੇ ਹਿੱਸਾ ਪਾ ਲਿਆ, ਕਦੇ ਜਾਇਦਾਦ ਬਣਾ ਲਈ, ਇਹ ਦੁਨੀਆ ਦੀ ਮੇਰੀ ਆ। ਲੇਕਿਨ ਆਹ ਮੇਰੀ ਆ ਜਿਹੜੀ ਰੱਬ ਦੇ ਡਰ ਦੀ ਹੈ ਤੇ ਇਹ ਉਹਨਾਂ ਦੇ ਪੱਲੇ ਵਿੱਚ ਜਿਹੜੇ ਹਰ ਦਮੇ ਗਾਉਂਦੇ ਨੇ, ਆਪ ਦਵਾਈਏ ਦਾਸਾ ਪਾਈਏ ਔਰ ਕੈਸੀ ਚਤਰਾਈ, ਜਿਹੜੇ ਸਤਿਗੁਰ ਦੇ ਚਰਨਾਂ ਦੇ ਵਿੱਚ ਦੁਨੀਆ ਤੋਂ ਉੱਪਰ ਉੱਠ ਕੇ ਜੁੜੇ ਰਹਿੰਦੇ ਨੇ, ਮਨ ਨੂੰ ਜੋੜੀ ਰੱਖਦੇ ਨੇ। ਇਹ ਗੁਰੂ ਨਾਨਕ ਦਾ ਦਰ ਹੈ, ਇਹ ਮਿਹਨਤ ਤੇ ਮੁਹੱਬਤਾਂ ਦਾ ਭਰਿਆ ਪਿਆ ਹੈ ਖਜ਼ਾਨਾ। ਇੱਥੇ ਮਿਲਦਾ ਹੈ ਮਾਣ ਨੀਵੇਂ ਤੇ ਨਿਤਾਣੇ ਨੂੰ, ਇੱਥੇ ਮਿਲਦੀ ਹੈ ਢੋਈ ਰਾਜੇ ਤੇ ਰਾਣੇ ਨੂੰ, ਇੱਥੇ ਮਿਲਦੇ ਨੇ ਅਮਲਾਂ ਦੇ ਰਾਹ, ਇੱਥੇ ਬਖਸ਼ੇ ਜਾਂਦੇ ਨੇ ਅਨੇਕਾਂ ਗੁਨਾਹ ਜੋ ਚੱਲ ਕੇ ਗੁਰੂ ਨਾਨਕ ਦੇ ਦਰ ਤੇ ਆ ਗਿਆ, ਚਾਰ ਪਦਾਰਥ ਅਣਮੁੱਲੇ ਪਾ ਗਿਆ। ਇਸ ਸੱਚੀ ਸਰਕਾਰ ਦੀ ਕਿਸਮਤ ਕਰੀਏ, ਇੱਥੇ ਤਾਂ ਸਭੇ ਸਰਕਾਰਾਂ ਹੀ ਝੁਕਦੀਆਂ ਨੇ, ਇਸ ਦਰ ਤੋਂ ਸੁੱਖਾਂ ਦੀ ਦਾਤ ਮਿਲਦੀ ਆ, ਇੱਥੋਂ ਦੁੱਖਾਂ ਦੀਆਂ ਘੜੀਆਂ ਮੁੱਕਦੀਆਂ ਨੇ। ਕਰਕੇ ਤਾਂ ਕੋਈ ਵੇਖੋ, ਦੁੱਖ ਦਾਰੂ ਸੁੱਖ ਰੋਗ ਪਿਆ ਜਾਂ ਸੁੱਖ ਸਾਰਨ ਹੋਈ, ਜੋ ਜੋ ਅਸੀਂ ਕਰੀ ਜਾਵਾਂਗੇ ਤੇ ਉਹ ਤੋਂ ਉਹਦਾ ਸਾਨੂੰ ਫਲ ਮਿਲ ਜਾਊਗਾ। ਮੇਰੇ ਬਹੁਤ ਹੀ ਸਤਿਕਾਰ ਜੋ ਕਿ ਸੱਚਖੰਡ ਵਾਸੀ ਦਿਆ ਸਿੰਘ ਜੀ ਦਲਵਰ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਆ ਸੰਸਥਾਨ ਦੇ ਉੱਤੇ, ਤੇ ਖਾਲਸਾ ਜੀ ਉਹਨਾਂ ਦੇ ਪਰਥਾਏ, ਉਹਨਾਂ ਦੇ ਬੇਟੇ ਕੁਲਜੀਤ ਸਿੰਘ ਜੀ ਦਲਵਰ ਤੇ ਆਪਣੇ ਸਾਥੀਆਂ ਨੂੰ ਅਮੈਰੀਕਾ ਗਏ ਤੇ ਉਹਨਾਂ ਨੂੰ 6 ਮਹੀਨੇ ਦੀ ਐਂਟਰੀ ਮਿਲ ਗਈ ਤੇ ਇਹਨਾਂ ਨੂੰ 10 ਦਿਨ ਮਿਲੀ ਤੇ ਵਾਪਸ ਆ ਗਏ। ਉਹਨਾਂ ਦੇ ਪਰਥਾਏ ਅੱਜ ਦਰਸ਼ਨ ਕਰਨ ਦਾ, ਤੁਹਾਡੇ ਦੇਵਤਾ ਵਰਜੀ ਸਾਗਰ ਦਰਸ਼ਨ ਕਰਨ ਦਾ ਸਮਾਂ ਮਿਲਿਆ। ਉਹਨਾਂ ਦੇ ਸਾਥੀ ਅਮਰਜੀਤ ਸਿੰਘ ਜੀ ਸ਼ੇਰੀਆਂ ਤੇ ਸਰੰਗੀ ਮਾਸਟਰ ਗੁਰਪ੍ਰੀਤ ਪਾਲ ਸਿੰਘ ਜੀ ਅਮਰਗੜ੍ਹ ਤੇ ਸੰਦੀਪ ਸਿੰਘ ਜੀ ਲਹਾਰਾ, ਆਪ ਜੀ ਦੇ ਦਰਸ਼ਨ ਕਰ ਰਹੇ ਦਾਸ ਸਮੰਦਰ ਸਿੰਘ ਲਹਾਰਾ ਤੇ ਦੇਵਤਿਆਂ ਵਰਗੀ ਸੰਗਤ ਦੇ ਦਰਸ਼ਨ ਦਾ ਸਮਾਂ ਮਿਲਿਆ ਹੈ। ਆਓ ਵਿਚਾਰ ਕਰੀਏ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਸ ਸਮੇਂ ਸਤਿਗੁਰੂ ਜੀ ਦੇ ਜਨਮ ਤੋਂ ਪਹਿਲਾਂ ਤੇ ਉਹਨਾਂ ਦੇ ਘਰ ਦੇ ਵਿੱਚ ਇਹੋ ਜਿਹਾ ਵਿਰੋਧ ਚੱਲਿਆ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਸਮੇਂ ਤੋਂ ਬਾਅਦ ਇੱਕ ਬੂਟਾ ਲੱਗਿਆ, ਇਸ ਬੂਟੇ ਨੇ ਦੁਨੀਆ ਦੇ ਇਤਿਹਾਸ ਨੂੰ ਬਦਲ ਦਿੱਤਾ ਤੇ ਉਸਦਾ ਨਾਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਪੰਜ ਪਿਆਲੇ ਪੰਜ ਪੀਰ ਛੱਠਣ ਪੀਰ ਬੈਠਾ ਹੋਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਕੱਲੀ ਪੀੜੀ ਸੋਢੀਆਂ ਰੂਪ ਪਖਾਵਣ ਬਾਰੋ ਬਾਰੀ ਗਲ ਭੰਜਣ ਗੁਣ ਸੂਰਮਾ ਬਣ ਜੋਧਾ ਪਰ ਪਟਾਰੀ, ਤੇ ਐਡਾ ਬੜਾ ਪਰ ਪਟਾਰ ਕੀਤਾ। ਆਖਰ ਜਦੋਂ 30 ਮਈ 1606 ਨੂੰ ਤੇ ਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਸ਼ਹੀਦ ਹੋ ਗਏ ਨੇ ਨਾ, ਤੇ ਸ਼ਹੀਦ ਹੋ ਗਿਆ ਤੇ ਸਤਿਗੁਰਾਂ ਨੇ ਉਸ ਤੋਂ ਪਹਿਲਾਂ ਹੀ ਮਹਾਰਾਜ ਨੇ ਇਹ ਸਾਰੇ ਗੁਰੂ ਹਰਗੋਬਿੰਦ
ਸਰੋਵਰ ਸਾਹਿਬ ਮਹਾਰਾਜ ਵਿੱਚ ਭਰ ਦਿੱਤੇ ਸੀ। ਗੁਰੂ ਅਰਜਨ ਦੇਵ ਮਹਾਰਾਜ ਵੀ ਬੜੇ ਘੋੜ ਸਵਾਰ ਸੀ ਤੇ ਬੜੇ ਤੀਰ ਅੰਦਾਜ਼ੀ ਤੇ ਬੜੇ ਨੇਜੇ ਦੇ ਨਿਸ਼ਾਨੇਬਾਜ਼ ਸੀ। ਮਹਾਰਾਜ ਜੀ ਮਊ ਸਾਹਿਬ ਦੇ ਬੱਚੇ ਨਿਸ਼ਾਨਾ ਲਾ ਕੇ ਇੱਕ ਨੇਜੇ ਦੇ ਨਾਲ ਜੰਡ ਪੁੱਟਿਆ ਤੇ ਜਦੋਂ ਲੋਕਾਂ ਨੇ ਕਿਹਾ ਵੀ ਅਸੀਂ ਕੀਲਾ ਪਟਾਉਣਾ ਚਾਹੁੰਦੇ ਹਾਂ, ਮਹਾਰਾਜ ਜੀ ਕਹਿੰਦੇ ਲੋਕ ਜੜਾ ਲਵਾਉਂਦੇ ਹੁੰਦੇ ਨੇ, ਤੁਸੀਂ ਜੜਾ ਪਟਾਉਣ ਲੱਗੇ। ਇਸ ਲਈ ਅਰਸਾ ਜੀ ਉਸ ਪਿੰਡ ਦੇ ਵਿੱਚ ਅੱਜ ਉਹ ਪਿੰਡ ਦਾ ਵਸਨੀਕ ਜੀ ਬਾਹਰੋਂ ਆ ਕੇ ਵਸੇ ਹੋਏ ਨੇ ਸਾਰੇ। ਤੇ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਕਵੀ ਤੇ ਬੈਠੇ ਲਾਹੌਰ ਅੰਦਰ ਹੱਸੀ ਜਾਵੇ ਉਹ ਜ਼ੁਲਮ ਦੀ ਹਾਰ ਦਿੰਦੇ ਸਬਰ ਸਿੱਧ ਦਾ ਸਬਰ ਸਿਖਾਉਣ ਵਾਲਾ ਪੈਦਾ ਕਦੇ ਹੀ ਹੁੰਦਾ ਸੰਸਾਰ ਉੱਤੇ ਸ਼ਹੀਦ ਹੋ ਗਏ ਤੇ ਉਹਨਾਂ ਨੇ ਇੱਕ ਸ਼ਹੀਦਾਂ ਦੀ ਕਤਾਰ ਖੜੀ ਕਰ ਦਿੱਤੀ ਹੈ ਜਿਸ ਨੂੰ ਦੁਨੀਆਂ ਦੇ ਲੋਕਾਂ ਨੇ ਛੇਵੇਂ ਪਾਤਸ਼ਾਹ ਦੀ ਪਹਿਲੀ ਜੰਗ ਵਿੱਚ ਵੇਖਿਆ। ਉਹ ਪਹਿਲੀ ਜੰਗ ਸਿੱਖਾਂ ਦੀ ਇੱਕ ਇਤਿਹਾਸਕ ਜੰਗ ਸੀ, ਨਾ ਕਿਸੇ ਰਾਜੇ ਦੀ ਸੀ ਨਾ ਕਿਸੇ ਬਾਦਸ਼ਾਹ ਦੀ ਸੀ, ਤੇ ਇੱਕ ਆਮ ਪ੍ਰਜਾ ਅਣਖ ਦੇ ਪਿੱਛੇ ਆਜ਼ਾਦੀ ਦੇ ਪਿੱਛੇ ਪਹਿਲੀ ਜੰਗ ਇੱਕ ਸਿੱਖਾਂ ਨੇ ਲੜੀ ਆ ਤੇ ਦੂਸਰੀ ਜੰਗ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਿਸ ਸਮੇਂ ਹਰਗੋਬਿੰਦ ਸਾਹਿਬ ਦੀ ਲੜੀ ਆ। ਮੇਰੇ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ, ਤੀਸਰੀ ਜੰਗ ਲਹਿਰਾ ਮਹਾਰਾਜ ਦੀ ਤੇ ਚੌਥੀ ਜੰਗ ਕਰਤਾਰਪੁਰ ਦੀ। ਨਿੱਕੀਆਂ ਨਿੱਕੀਆਂ ਛੋਟੀਆਂ ਜੰਗਾਂ ਬੜੀਆਂ ਹੋਈਆਂ ਨੇ ਪਰ ਲਿਖਤੀ ਵਿੱਚ ਚਾਰ ਜੰਗਾਂ ਆਈਆਂ ਮਹਾਰਾਜ ਜੀ ਦੀਆਂ। ਲੇਕਿਨ ਖਾਲਸਾ ਜੀ ਜਿਸ ਸਮੇਂ ਸਤਿਗੁਰ ਜੀ ਗੱਦੀ ਤੇ ਬਿਰਾਜਮਾਨ ਹੋਏ ਸਤਿਗੁਰਾਂ ਨੇ ਸੋਹਣੀ ਦਸਤਾਰ ਸਜਾਈ ਹੈ, ਸੋਹਣੀ ਦਸਤਾਰ ਸਜਾਈ ਆ, ਛੇਲੀ ਟੋਕਰ ਰੱਖਦੇ ਤੋਸ਼ੇ ਖਾਨੇ ਵਿੱਚ ਬਾਬਾ ਬੁੱਢਾ ਜੀ ਦੇ ਤੋ ਦੋ ਤਲਵਾਰਾਂ ਪਹਿਨੀਆਂ ਨੇ। ਦੁਨੀਆਂ ਦੇ ਲੋਕਾਂ ਨੇ ਚਰਚਾ ਕੀਤੀ ਹੈ ਤੇ ਇਹ ਤਾਂ ਜੀ ਉਲਟ ਜਿਹਾ ਰਸਤਾ ਲੱਗਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅੱਜ ਤੱਕ ਹਥਿਆਰ ਨਹੀਂ ਚੱਕਿਆ ਤੇ ਇਹਨਾਂ ਨੇ ਦੋ ਤਲਵਾਰਾਂ ਪਹਿਨ ਲਈਆਂ। ਪਰ ਕਹਿੰਦੇ ਨੇ ਭਾਈ ਗੁਰਦਾਸ ਜੀ ਕਹਿੰਦੀਆਂ ਕਹਿੰਦੇ ਜੇ ਸੱਪ ਦੇ ਕੋਲ ਮਣੀ ਲੈਣੀ ਹੋਵੇ ਨਾ ਤੇ ਉਹਨੂੰ ਮਾਰਨਾ ਹੀ ਪੈਂਦਾ, ਕਹਿੰਦੇ ਜੇ ਖੂਹ ਵਿੱਚੋਂ ਪਾਣੀ ਕੱਢਣਾ ਹੋਵੇ ਤੇ ਉਹਦੇ ਨਾਲ ਰੱਸੀ ਤੇ ਡੋਲ ਬੱਧਣਾ ਹੀ ਪੈਂਦਾ ਵਾ, ਕਹਿੰਦੇ ਜੇ ਹਰਨੀ ਮਿੱਤਰ ਦੇ ਵਿੱਚੋਂ ਕਸਤੂਰੀ ਕੱਢਣੀ ਹੋਵੇ ਉਹਨੂੰ ਮਾਰਨਾ ਹੀ ਪੈਂਦਾ, ਤੇ ਕਹਿੰਦੇ ਜੇ ਲੋਹ ਪੱਖਾ ਜਿਹੜਾ ਲੋਹਾ ਤੇ ਉਹਨੂੰ ਸਾਧਣਾ ਤੇ ਉਹਨੂੰ ਭੱਠੀ ਵਿੱਚ ਪਾਉਣਾ ਹੀ ਪੈਂਦਾ। ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹ ਗੁਰੂ ਨਾਨਕ ਦਾ ਹੀ ਰੂਪ ਨੇ ਔਰ ਜਿਹਨਾਂ ਨੇ ਇਸ ਨੂੰ ਤਬਦੀਲ ਕੀਤਾ ਤੇ ਇਸ ਜਿਹੜਾ ਲੋਹਾ ਸਖਤਾ ਉਹਨੂੰ ਨਰਮ ਕਰਨ ਦਾ ਯਤਨ ਕੀਤਾ ਮਹਾਰਾਜ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਿਸ ਸਮੇਂ ਗੱਦੀ ਤੇ ਬਿਰਾਜਮਾਨ ਹੋਏ ਨੇ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਦੁਨੀਆਂ ਦੇ ਲੋਕਾਂ ਨੇ ਚਰਚਾ ਕੀਤੀ ਆ ਲੈ ਇੱਕ ਪਾਸੇ ਲੰਗਰ ਚੱਲੇ ਤੇ ਇੱਕ ਪਾਸੇ ਰਾਗੀਆਂ ਨੇ ਰਾਗ ਗਾਏ, ਦੂਸਰੇ ਪਾਸੇ ਢਾਡੀਆਂ ਮੱਥੇ ਤੇ ਬਦੁੱਲੇ ਨੇ ਉਵਾਰਾਂ ਗਈਆਂ ਨੇ, ਦੁਨੀਆਂ ਦੇ ਚੱਲੇ ਹੋਏ ਖੂਨ ਨੂੰ ਪਗਲਾ ਦੀ ਖਾਤਰ ਮਹਾਰਾਜ ਨੇ ਅੰਤ ਤੇ ਅਰਥ ਤੇ ਸਿਪਲਟ ਦਾ ਇੱਕ ਟੀਕਾ ਲਾਇਆ। ਉਸ ਇਤਿਹਾਸ ਦੇ ਪੰਨੇ ਵਿੱਚੋਂ ਮੇਰੇ ਸਾਥੀ ਹੈ
ਅਸਲ ਵਿੱਚ ਸਤਿਗੁਰ ਜੀ ਨੇ ਦੋ ਤਲਵਾਰਾਂ ਪਹਿਨੀਆਂ। ਆਪਾਂ ਅੱਜ ਦੇ ਇਤਿਹਾਸ ਤੋਂ ਜਾਣੂ ਹੋਈਏ ਕਿ ਜਿਸ ਸਮੇਂ ਅਕਾਲ ਤਖ਼ਤ ਦੇ ਉੱਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਡੇਰਾ ਲਾਇਆ ਤਾਂ ਦਿੱਲੀ ਦਾ ਤਖ਼ਤ ਹਿੱਲ ਗਿਆ, ਤੇ ਜਦੋਂ ਗੁਰੂ ਹਰਗੋਬਿੰਦ ਸਿੰਘ ਉਹਨਾਂ ਨੇ ਅਕਾਲ ਤਖ਼ਤ ਦੇ ਉੱਤੇ ਡੇਰਾ ਲਾਇਆ ਤੇ ਅਕਾਲ ਤਖ਼ਤ ਦਾ ਜੋ ਫੈਸਲਾ ਗਿਆ ਤਾਂ ਦਿੱਲੀ ਦਾ ਤਖ਼ਤ ਵੀ ਚਾਰ ਤੱਕ ਡੋਲ ਗਏ, ਕਲਾਲੌਰ ਦਾ ਤਖ਼ਤ, ਆਗਰੇ ਦਾ ਤਖ਼ਤ, ਲਾਹੌਰ ਦਾ ਤਖ਼ਤ, ਦਿੱਲੀ ਦਾ ਤਖ਼ਤ, ਚਾਰ ਤਖ਼ਤ ਹਿੰਦੁਸਤਾਨ ਦੇ ਡੋਲ ਗਏ। ਕਹਿਣ ਲੱਗੇ ਵੀ ਇਹ ਤਾਂ ਨਵਾਂ ਰਾਹ ਤਿਆਰ ਕੀਤਾ, ਨਵਾਂ ਰਾਹ ਤਿਆਰ ਕੀਤਾ ਹੈ। ਗੁਰੂ ਨਾਨਕ ਸਾਹਿਬ ਬਾਰੇ ਤਾਂ ਮਾਲਾ ਫੇਰਦੇ ਹੁੰਦੇ ਸੀ, ਉਹ ਤਾਂ ਮਰਦਾਨੇ ਦੀ ਰਬਾਬ ਤੋਂ ਬਾਣੀ ਗਾਈ ਜਾਂਦੇ ਸੀ, ਉਹਨਾਂ ਨੇ ਹਥਿਆਰ ਹੀ ਨਹੀਂ ਚੁੱਕਿਆ। ਤੇ ਸਤਿਗੁਰ ਜੀ ਨੇ ਇਹ ਰਸਤਾ ਕਿਉਂ ਤਿਆਰ ਕੀਤਾ ਕਿ ਦੁਨੀਆ ਵਿੱਚ ਚਰਚਾ ਹੋ, ਕਿਉਂਕਿ ਬੈਰੀ ਬੰਦ ਸੀ, ਦੁਸ਼ਮਣ ਬਹੁਤ ਸੀ, ਜਿਵੇਂ ਅੱਜ ਸਿੱਖੀ ਦੇ ਦੁਸ਼ਮਣ ਬਹੁਤ ਨੇ, ਸਿੱਖੀ ਦੇ ਭੇਸ ਰਚੀ ਨੇ, ਤੇ ਖਾਲਸਾ ਜੀ ਚਾਰ ਥੋੜੇ ਚਰਚਾ ਹੋਈ ਆ। ਗੁਰੂ ਹਰਗੋਬਿੰਦ ਸਾਹਿਬ ਨੇ ਤਲਵਾਰਾਂ ਪੈਣ ਲਈਆਂ, ਕਿੱਡਾ ਵੱਡਾ ਲੋਹੜਾ ਮਾਰਿਆ, ਤੇ ਗੁਰੂ ਘਰ ਦੇ ਵਿੱਚ ਫਕੀਰ ਵੀ ਕਦੇ ਤਲਵਾਰਾਂ ਰੱਖਦੇ ਨੇ, ਤੇ ਹੁਣ ਤਾਂ ਮਾਣ ਗਿਆ ਕੋਈ ਸੰਤ ਬਣ ਜਵੇ ਤੇ ਲਸਾਂਸੀ ਰੱਬਾਂ ਦਾ ਡੋਲ ਲੈ ਲੈ, ਚਾਰ ਮਜਾਜ ਲੈ ਲੈਂਦਾ। ਇਸ ਲਈ ਖਾਲਸਾ ਜੀ ਉਹ ਤਾਂ ਆਪ ਰੱਬ ਸੀ, ਉਹ ਤਾਂ ਆਪ ਖੁਦਾ ਦਾ ਰੂਪ ਸੀ, ਤੇ ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਵਾਲੀ ਚਰਚਾ ਹੋਈ ਨਾ, ਤੇ ਫਿਰ ਜਹਾਂਗੀਰ ਨੇ ਬੁਲਾਇਆ ਦਿੱਲੀ, ਜਹਾਂਗੀਰ ਨੇ ਬੁਲਾਇਆ ਮਹਾਰਾਜ, ਜਦੋਂ ਬੁਲਾਇਆ ਤੇ ਮਹਾਰਾਜ ਜੀ ਗਏ ਤੇ ਆਗਰੇ ਦੇ ਕਿਲੇ ਵਿੱਚ ਕੈਦ ਕਰ ਦਿੱਤੇ ਗਏ, ਤੇ ਕੁਝ ਇਤਿਹਾਸਕਾਰਾਂ ਨੇ ਦੱਸਿਆ ਵੀ ਉੱਥੇ ਤਾਂ ਭਗਤੀ ਕਰਨ ਗਏ ਸੀ ਮਹਾਰਾਜ, ਭਗਤੀ ਤਾਂ ਮਹਾਰਾਜ ਜੀ ਆਪ ਪੂਰਨ ਅਵਤਾਰ ਸੀ, ਭਗਤੀ ਤਾਂ ਪਹਿਲੇ ਸਤਿਗੁਰਾਂ ਦੀ ਬਹੁਤ ਸੀ, ਕਿਸੇ ਦੀ ਵਿਗੜੀ ਸਮਾਰਨ ਗਿਆ ਸੀ ਮਹਾਰਾਜ, 52 ਰਾਜਿਆਂ ਨੂੰ ਰਿਹਾ ਕਰਾਉਣ ਵਾਸਤੇ ਸਤਿਗੁਰ ਜੀ ਕਿਲੇ ਦੇ ਵਿੱਚ ਭਾਵੇਂ 27 ਮਹੀਨੇ ਕਿਲੇ ਦੇ ਵਿੱਚ ਰਹਿਣ ਨੂੰ 12 ਸਾਲ ਵੀ ਦੱਸਿਆ ਗਿਆ, ਲੇਕਿਨ ਖਾਲਸਾ ਜੀ ਉਸ ਤੋਂ ਬਾਅਦ ਮੀਆਂ ਮੀਰ ਵਰਗੇ ਫਕੀਰਾਂ ਨੇ ਆਖਿਆ ਜਦੋਂ ਜਹਾਂਗੀਰ ਬਿਮਾਰ ਹੋ ਗਿਆ ਨਾ, ਤੇ ਉਹਨਾਂ ਨੇ ਕਿਹਾ ਖੁਦਾ ਨੂੰ ਤੰਗ ਕਰਦਾ ਤੂੰ, ਤੇ ਜੇ ਖੁਦਾ ਨੂੰ ਤੰਗ ਕਰਦਾ ਤੇ ਆਪ ਹੀ ਤੰਗ ਹੀ ਹੋਣਾ। ਉਹ ਕਹਿਣ ਲੱਗਿਆ ਕਿ ਖੁਦਾ ਦਾ ਰੂਪ ਸੀ ਗੁਰੂ ਅਰਜਨ, ਤੂੰ ਉਹਨੂੰ ਤੱਤੇ ਤਵੀ ਤੇ ਬਿਠਾ ਕੇ ਤੇਰੇ ਹੁਕਮ ਦੇ ਨਾਲ ਉਹ ਸ਼ਹੀਦ ਕਰ ਦਿੱਤਾ ਗਿਆ। ਉਹ ਕਹਿੰਦਾ ਮੀਆਂ ਮੀਰ ਨੂੰ ਜਹਾਂਗੀਰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਉਹ ਕਹਿੰਦਾ ਉਦੋਂ ਸੁਣਦਾ ਤੂੰ ਕਿੱਥੇ ਸੀ ਕਿਸੇ ਦੀ, ਤੇ ਅੱਜ ਵੀ ਗਏ ਤਾਂ ਕਿਤੇ ਆਪਣੇ ਭਾਵ ਸਬਦੇ ਬਣਾਉਣੇ ਆ, ਤੇ ਉਹ ਮੂਰਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਦਾ ਦੀ ਮੂਰਤ ਨੇ ਤੇ ਉਹਨੂੰ ਰਿਹਾ ਕਰ ਦੇ। ਕਹਿੰਦੇ ਤੈਨੂੰ ਕਿਵੇਂ ਪਤਾ ਖੁਦਾ ਦੀ ਮੂਰਤ ਨੇ? ਮੀਆਂ ਮੀਰ ਜੀ ਕਹਿਣ ਲੱਗੇ ਜਿਸ ਸਮੇਂ ਮੈਂ ਖੁਦਾ ਦੀ ਵਿਚਾਰੀ ਵਿੱਚ ਜਾਣਾ ਨਾ, ਤੇ ਉੱਥੇ ਮੈਂ ਵੇਖਦਾ ਮੈਨੂੰ ਆਹੀ ਮੂਰਤ ਨਜ਼ਰ ਆਉਂਦੀ ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਮੈਂ ਇਹ ਵੇਖਦਾ ਕਿ ਇੱਥੇ ਵੀ ਉਹੀ ਆ, ਉੱਥੇ ਵੀ ਉਹੀ ਆ, ਤੇ ਇਸ ਕਰਕੇ ਮੈਂ ਅੱਖੀ ਦੇਖਿਆ। ਜਿਵੇਂ ਆਪਾਂ ਸੁਣਦੇ ਸੀ ਕਿ ਆਹ ਦੁਨੀਆ ਤੋਂ ਉੱਪਰ ਉੱਠ ਕੇ ਨਾ ਜਦੋਂ ਬੰਦਾ ਸਿਮਰਨ ਦੇ ਵਿੱਚ ਇਕਾਗਰਤਾ ਦੇ ਨਾਲ ਜੁੜਦਾ ਤੇ ਫਿਰ ਉਸ ਰੱਬ ਦੇ ਵੱਲ ਧਿਆਨ ਧਰਦਾ ਤੇ ਸਾਰੀਆਂ ਸ਼ਕਤੀਆਂ ਉਹਦੇ ਕੋਲ ਆ ਜਾਂਦੀਆਂ ਨੇ। ਇਸ ਲਈ ਮੀਆਂ ਮੀਰ ਦੇ ਕੋਲ ਸਾਰੀਆਂ ਸ਼ਕਤੀਆਂ ਸੀ। ਜਿਸ ਸਮੇਂ ਮੀਆਂ ਮੀਰ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆਖਿਆ ਸੀ ਕਿ ਸਤਿਗੁਰੂ ਜੀ ਕਿਰਪਾ ਕਰੋ ਮੈਨੂੰ ਹੁਕਮ ਦਿਓ, ਮੈਂ ਦਿੱਲੀ ਤੇ ਲਾਹੌਰ ਨੂੰ ਹਿਲਾ ਦਿਆਂਗਾ, ਟਕਰਾ ਦਿਆਂਗਾ। ਮਹਾਰਾਜ ਜੀ ਕਹਿਣ ਲੱਗੇ ਮੀਆਂ ਜੀ ਤੁਸੀਂ ਬੁੱਧੀ ਨਹੀਂ ਮੇਰੇ ਅੰਦਰ ਦੀ, ਮੈਂ ਬੁੱਧੀ ਤੁਹਾਡੇ ਅੰਦਰ ਦੀ ਧਰਦੀਆਂ ਸੀ, ਦੋ ਨੀਹਾਂ ਇੱਕ ਸਿੱਧਕੀ ਇੱਕ ਹਰਮੰਦਰ ਦੀ, ਉਹ ਤੁਸੀਂ ਭਰੀ, ਇਹ ਮੈਂ ਭਰਾ ਰਹਿ ਰਹੇ ਦੋਹਾਂ ਫਕੀਰਾਂ ਦੀ, ਵਿੱਚ ਦੋਹਾਂ ਵਿੱਚ ਕੋਈ ਦਸਤੀ ਨਾ ਵਿੱਚ ਦਿਸੇ ਦੋਹਾਂ ਸਰੀਰਾਂ ਦੀ। ਮਹਾਰਾਜ ਨੇ ਦੋਨਾਂ ਨੂੰ ਇੱਕ ਸਮਝਿਆ ਤੇ ਅੱਜ ਅਸੀਂ ਦੀਨ ਮਾਜੀ ਦੇ ਝਗੜੇ ਪਾਈ ਬੈਠੇ ਹਾਂ। ਖਾਲਸਾ ਜੀ ਦੋਨਾਂ ਨੂੰ ਇੱਕ ਸਮਝਿਆ ਤੇ ਸਾਂਝਾ ਦਰਬਾਰ ਸਾਜੇ ਹਰਮੰਦਰ ਸਾਹਿਬ ਪਵਿੱਤਰ ਧਰਤੀ, ਤੇ ਜਿਹੜਾ ਵੀ ਮਰਜ਼ੀ ਆਵੇ ਸਾਰਿਆਂ ਦੀਆਂ ਝੋਲੀਆਂ ਭਰਦਾ ਮਹਾਰਾਜ। ਸਤਿਗੁਰਾਂ ਦੇ ਜਦੋਂ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਆਏ, ਉਸ ਤੋਂ ਬਾਅਦ ਜਿੱਥੇ ਜਹਾਂਗੀਰ ਦੀ ਮੌਤ ਹੋਈ ਆ, ਸ਼ਾਹਜਹਾਨ ਗੱਦੀ ਤੇ ਬੈਠਾ ਤੇ ਸ਼ਾਹਜਹਾਨ ਦੀ ਫਿਰ ਜੰਗ ਛੇੜੀ ਆ, ਪਹਿਲੀ ਜੰਗ ਛੇੜੀ ਆ ਜਿਸ ਨੂੰ ਤੁਸੀਂ ਸਰਵਣ ਕੀਤਾ ਢਾਡੀ ਜੱਥੇ ਕੋਲੋਂ, ਤੇ ਉਹ ਬਾਜਵੇ ਪੱਖੋਂ ਹੋਈ ਆ, ਸ਼ਾਹਜਹਾਨ ਦੇ ਬਾਜਵੇ ਪੱਖੋਂ ਉਹ ਜੰਗ ਹੋਈ ਆ, ਤੇ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਹ ਜੰਗ ਹੋਈ ਆ। ਤੇ ਮਹਾਰਾਜ ਨੇ ਉਦੋਂ ਪਹਿਲਾਂ ਕਿਲਿਆਂ ਦਾ ਭਾਵੇਂ ਛੋਟੇ ਛੋਟੇ ਇਮਾਰਤਾਂ ਵਿੱਚ ਕੀਤਾ ਸੀ, ਪ੍ਰਬੰਧ ਕਰ ਲਿਆ ਸੀ। ਮਹਾਰਾਜ ਨੇ ਕਿਹਾ ਲੜਾਈ ਵੱਸ਼ ਹੋਵੇਗੀ, ਜੰਗ ਵੱਸ਼ ਹੋਵੇਗੀ। ਤੇ ਇਸ ਤੋਂ ਉਪਰੰਤ ਮਹਾਰਾਜ ਨੇ ਹਰਗੋਬਿੰਦ ਸਾਹਿਬ ਦੀ ਜੰਗ ਲੜੀ ਤੇ ਭਗਵਾਨ ਦਾਸ ਘੇਰਣ ਜੀ ਕਰਕੇ ਜਿਹੜੀ ਜੰਗ ਹੋਈ ਸੀ, ਮਹਾਰਾਜ ਜੀ ਕੋਟ ਜਾਣੀ ਉਹਦੇ ਨਗਰ ਦੇ ਆਲੇ ਦੁਆਲੇ ਵੱਡੀ ਕੰਧ ਬਣਾਉਣ ਲੱਗੇ ਜਿਸ ਤੋਂ ਰੌਲਾ ਪਿਆ। ਤੇ ਉਸ ਤੋਂ ਉਪਰੰਤ ਤੀਸਰੀ ਜੰਗ ਆ ਜਿਹੜੀ, ਤੇ ਉਹ 18 ਨਵੰਬਰ 1633 ਨੂੰ ਹੋਈ ਆ, ਲਹਿਰਾ ਮਹਾਰਾਜ ਇਹ ਜੰਗ ਹੋਈ। ਤੇ ਜਿਸ ਸਮੇਂ 1 ਸੈਂਟ ਕਰੋੜੀ ਨਾਲ ਦੋ ਘੋੜੇ ਲੈ ਕੇ ਆ ਰਿਹਾ
ਨਾਲ ਸਿੱਖ ਨੇ ਪਾਲੇ ਨੇ ਅਰਸ਼ਾਂ ਤੇ ਜਿਵੇਂ ਕੋਈ ਜਿਵੇਂ ਅਰਸ਼ਾਂ ਤੋਂ ਫਰਿਸ਼ਤੇ ਉਤਰੇ ਹੋਣ ਇਸ ਤਰ੍ਹਾਂ ਲੱਗਦੇ ਨੇ ਕਹਿੰਦੇ ਪ੍ਰਿੰਸੀਪਲ ਸੁਖਬੀਰ ਸਿੰਘ ਜੀ ਦੱਸਦੇ ਆ ਕਹਿੰਦੇ ਕਹਿੰਦੇ ਘੋੜੇ ਜਿਉਂ ਦੌੜਦੇ ਸੀ ਕਹਿੰਦੇ ਉਹਨਾਂ ਦੇ ਇਉਂ ਨਹੀਂ ਸੀ ਪਤਾ ਲੱਗਦਾ ਵੀ ਧਰਤੀ ਤੇ ਪੈਰ ਲਾਉਂਦੇ ਆ ਜਾਂ ਨਹੀਂ ਲਾਉਂਦੇ ਤੇ ਕਹਿੰਦੇ ਆ ਉਹ ਇੰਨੇ ਸੋਹਣੇ ਲੱਗਦੇ ਆ ਜਦੋਂ ਸੇਠ ਕਰੋੜੀ ਮਲ ਤੋਂ ਖੋਲਿਆ ਤੇ ਉਹਨਾਂ ਦੇ ਉੱਤੇ ਸੋਨੇ ਤੇ ਚਾਂਦੀ ਦੀਆਂ ਕਾਠੀਆਂ ਤੇ ਸੋਨੇ ਦੇ ਤਾਰਾਂ ਦੇ ਵਾਲੇ ਰੱਖੇ ਪਾ ਕੇ ਉਹਨਾਂ ਨੂੰ ਘੁਮਾਇਆ ਗਿਆ ਦੁਨੀਆਂ ਵਿੱਚ ਸਜਾਵਟ ਕੀਤੀ ਗਈ ਤੇ ਆਖਰ ਇਹ ਆ ਕੇ ਬੇਨਤੀ ਕੀਤੀ ਮਹਾਰਾਜ ਮੈਂ ਦੋ ਘੋੜੇ ਲੈ ਕੇ ਆਇਆ ਸੀ ਤੇ ਉਹ ਘੋੜੇ ਤੁਹਾਡੇ ਸੀ ਗੁਰੂ ਨਾਨਕ ਦੇ ਦਰ ਦੇ ਸੀ ਮੈਥੋਂ ਖੋ ਲੈ ਨੇ ਹਕੂਮਤ ਨੇ ਮਹਾਰਾਜ ਜੀ ਕਹਿੰਦੇ ਤੇਰੀ ਭੇਟਾ ਗੁਰੂ ਨਾਨਕ ਦੇ ਦਰ ਦੇ ਉੱਤੇ ਪ੍ਰਵਾਨ ਹੋਈ ਆ ਪਰ ਬਿਧੀ ਚੰਦ ਨੂੰ ਹੁਕਮ ਹੋਇਆ ਦੋ ਘੋੜੇ ਬਿਧੀ ਚੰਦ ਲੈ ਕੇ ਆਇਆ ਪਹਿਲਾ ਘੋੜਾ ਢਾਹੀ ਵੜ ਕੇ ਲੈ ਕੇ ਆਇਆ ਹੁਣ ਆਪਾਂ ਵੇਖਣਾ ਆਇਆ ਵੀ ਕੱਲਾ ਬਿਧੀ ਚੰਦ ਗਿਆ ਸੀ ਘੋੜੇ ਲੈਣ ਵਾਸਤੇ ਔਰ ਕੀ ਸੀ ਉਹਦੇ ਤੇ ਕਿਰਪਾ ਮਹਾਰਾਜ ਦੀ ਸੀ ਕਿਰਪਾ ਮਹਾਰਾਜ ਦੀ ਸੀ ਕਿਉਂਕਿ ਉਹਨੇ ਮਹਾਰਾਜ ਨੂੰ ਆਪਣੇ ਮਨ ਦੇ ਵਿੱਚ ਟਿਕਾਇਆ ਹੋਇਆ ਸੀਤਾ ਗੜਤਾ ਦੇ ਨਾਲ ਹਰ ਦਮ ਉਹ ਬਾਣੀ ਪੜ੍ਹਦਾ ਜਾਂਦਾ ਸੀ ਜਦ ਮੇਰੇ ਬਲ ਹੈ ਤਾਂ ਕਿਆ ਮੌਸਮ ਦਾ ਤੂੰ ਸਭ ਕੁਝ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਲੱਖ ਦੀ ਟੋਟਲ ਆ ਵੀ ਕੋਈ ਖਰਚ ਰਹਿੰਦਾ ਲੱਖ ਦੀ ਰਸੀ ਮੇਰੇ ਲਈ ਸਭ ਸੇਵ ਕਰਨ ਦਾ ਇਹ ਬੈਰੀ ਮਿੱਤਰ ਸਭ ਕੀਤੀਆਂ ਨਾ ਮੰਗੇ ਮੰਦਾ ਲੇਖਾ ਕੋਈ ਨਾ ਪੁੱਛੀ ਦਾ ਹਰ ਬਖਸ਼ਣ ਦਾ ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋ ਬੰਦਾ ਸਭੇ ਕਾ ਸਵਾਰੀਏ ਜਾ ਤੁਦ ਪਵੰਦਾ ਬਾਣੀ ਪੜ੍ਹਨ ਵਾਲਿਆਂ ਵਿੱਚ ਤਾਕਤਾਂ ਆਉਂਦੀਆਂ ਨੇ ਤੇ ਜਦੋਂ ਬਿਧੀ ਚੰਦ ਇੱਕ ਘੋੜਾ ਕਾਹੀ ਬਣ ਕੇ ਲਿਆਇਆ ਨਾ ਤੇ ਤਬੇਲੇ ਵਿੱਚ ਖੜਾ ਘੋੜਾ ਹੰਝੂ ਸੱਟਣ ਲੱਗ ਪਿਆ ਪੱਠੇ ਨਾ ਖਾਵੇ ਮਹਾਰਾਜ ਜੀ ਕਹਿੰਦੇ ਨੇ ਇਹਨੂੰ ਵੀ ਉੱਤੇ ਛੱਡਿਆ ਨੀ ਦੂਸਰਾ ਲੈ ਕੇ ਆਇਆ ਦੂਸਰਾ ਘੋੜਾ ਬੜੇ ਜੋਤਸ਼ੀ ਬਣ ਕੇ ਲੈ ਕੇ ਆਇਆ ਜਦੋਂ ਦੋ ਹੀ ਘੋੜੇ ਆ ਗਏ ਨਾ ਸ਼ਾਹਜਹਾਨ ਕੱਟਿਆ ਬਈ ਬਾਦਸ਼ਾਹ ਸ਼ਾਹਜਹਾਨ ਕੱਟਿਆ ਉਹ ਕਹਿੰਦਾ ਦੋ ਘੋੜੇ ਮੇਰੇ ਇੱਕ ਗੁਰੂ ਦਾ ਸਿੱਖ ਲੈ ਗਿਆ ਤੇ ਐਡੀ ਵੱਡੀ ਐਡੇ ਵੱਡੇ ਪਹਿਰੇ ਦੇ ਵਿੱਚੋਂ ਉਹ ਦੋ ਘੋੜੇ ਕਿਵੇਂ ਲੈ ਗਿਆ ਜਾਓ ਉਹਨੂੰ ਫੜ ਕੇ ਲੈ ਕੇ ਆਇਓ ਫਕੀਰ ਕੋਲੇ ਨਾ ਉਹਦੇ ਕੋਲੇ ਬਾਹਲੀ ਵੱਡੀ ਫੌਜ ਆ ਨਾ ਉਹਦੇ ਫੌਜੀਆਂ ਨੂੰ ਬਾਹਲੀ ਵੱਡੀ ਟ੍ਰੇਨ ਗਾ ਨਾ ਬਹੁਤ ਵੱਡਾ ਗਰੂਰ ਆ ਉਹਦੇ ਕੋਲੇ ਨਾ ਬਹੁਤ ਵੱਡਾ ਖਜ਼ਾਨਾ ਪਰ ਇਹ ਨਹੀਂ ਸੀ ਪਤਾ ਦੁਨੀਆਂ ਨੂੰ ਸਾਜਣ ਵਾਲਾ ਖੁਦਾ ਅਕਾਲ ਪੁਰਖ ਆਪ ਧਰਤੀ ਤੇ ਆਇਆ ਹੋਇਆ ਉਹ ਦੁਨੀਆਂ ਦੀਆਂ ਸਾਰੀਆਂ ਤਾਕਤਾਂ ਉਹਦੇ ਕੋਲ ਨੇ ਉਹ ਜਿਹਨੂੰ ਮਾਰ ਦੇਵੇ ਮਰਜ਼ੀ ਜਿਸ ਨੂੰ ਮਰਜ਼ੀ ਮਾਰ ਦੇ ਦੇਵੇ ਜਿਸ ਨੂੰ ਮਰਜ਼ੀ ਜਵਾਬ ਦੇਵੇ ਇਸ ਲਈ ਐਡੀਆਂ ਵੱਡੀਆਂ ਤਾਕਤਾਂ ਦੇ ਮਾਲਕ ਇਸ ਧਰਤੀ ਤੇ ਆਏ ਹੋਏ ਨੇ ਅੱਖਾਂ ਵਾਲਿਆਂ ਨੂੰ ਵੀ ਪਰਮਾਤਮਾ ਵੀ ਦੇਖਦਾ ਜੇ ਗਿਆਨ ਦੀਆਂ ਅੱਖਾਂ ਨਾ ਲੱਗੀਆਂ ਹੋਣ ਇਸ ਲਈ ਖਾਲਸਾ ਜੀ ਜਦੋਂ ਮੇਰੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਇਹ ਦੋ ਘੋੜੇ ਸੱਚੇ ਪਾਤਸ਼ਾਹ ਚਰਨਾਂ ਵਿੱਚ ਆਏ ਤਾਂ ਸ਼ਾਹਜਹਾਨ ਨੇ ਆਪਣੇ ਸਾਰੇ ਪੰਚਾਇਤੀ ਸੱਜਣ ਜਾਣੀ ਆਪਣੇ ਸਿਪਾਹੀ ਆਪਣੇ ਜਰਨੈਲ ਆਪਣੇ ਇੱਕ ਦਰਬਾਰ ਲਾਇਆ ਇਹ ਕਿਵੇਂ ਤਰਲੇ ਮੱਛੀ ਹੋ ਰਿਹਾ ਬਾਦਸ਼ਾਹ ਕਹਿੰਦਾ ਮੇਰੇ ਮਨ ਦੇ ਵਿੱਚ ਹੌਲ ਪੈਂਦਾ ਮੇਰਾ ਕਲੇਜਾ ਕਹਿੰਦਾ ਮੇਰਾ ਕਲੇਜਾ ਬਾਹਰ ਨੂੰ ਆ ਰਿਹਾ ਦੋ ਘੋੜਿਆਂ ਨੂੰ ਵੇਖਣ ਤੋਂ ਬਗੈਰ ਉਹ ਭਰਾ ਦੀ ਚੋਰੀ ਦੇ ਖੋਏ ਸੀ ਲੁੱਟੇ ਸੀ ਕਿਹੜਾ ਮੁੱਲ ਖਰੀਦੇ ਸੀ ਤੇ ਇਸ ਲਈ ਇਹ ਦੋ ਘੋੜੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰ ਦੀ ਇਮਾਰਤ ਹੈ ਆਓ ਤੱਕੀ ਇਤਿਹਾਸ ਦੇ ਪੰਨਿਆਂ ਚੋਂ ਮੇਰੇ ਸਾਥੀ ਹੈ
दिन मुलापुरी दी कोई ब्योक बनाए हा बनाए हा बनाए भगत सूरमा जान दान करने वाला पैदा पैदा मां बिरली करती है कोई कोई हर कोई अपने पंड नूं चुकदा है पंड किसे दी चुकदा है कोई कोई सारी दुनिया मर गई अपने खातर देश धर्म लई मरदा है कोई कोई केड़ा अपना गड़ा कटाउण लई राजी है हर एक चौदा भावे 200 साल दा होवे दुनिया तो जावे तां वी लोक कहणगे बहुत वड्डा घाटा पै गया जी ते इस लई जदों दुनिया दा जिहड़े थोड़ी उप्पर होके चले जांदे ने ना ओह दुनिया ते करिश्मा करदे ने दुनिया दे लोक उहनां नूं याद करदे ने कबीर मरदा मरदा जग मूआ मरदी ना जाने को ऐसे मरनी जो मरे बाहर ना मरना हो ਇਹ ਹਰ ਮਰਨ ਦੇ ਵਿੱਚ ਆਨੰਦ ਮਹਾਰਾਜ ਕਹਿੰਦੇ ਆਇਓ ਜਾਣਾ ਤਾਂ ਹੈਗਾ ਹੀ ਆ ਕੁਝ ਨਾ ਕੁਝ ਦੁਨੀਆ ਦੇ ਇਹੋ ਜਿਹਾ ਕਰੋ ਸਤਿਗੁਰਾਂ ਦੇ ਸਤਿਗੁਰਾਂ ਨਾਲ ਜੰਗ ਲੜਨ ਵਾਸਤੇ ਇਹਨੇ ਕਚਹਿਰੀ ਲਾਈ ਹੈ ਜੇ ਸਾਨੂੰ ਕਚਹਿਰੀ ਲਾਈ ਤੇ ਇਹਨਾਂ ਨੇ ਆਖਿਆ ਕਿ ਦੋ ਜੰਗਾਂ ਹਾਰ ਗਏ ਐਦੀ ਨਹੀਂ ਹਾਰ ਜਾਣੀ ਕਿਤੇ ਕੋਈ ਖਾਣਾ ਖਾਣਾ ਤੁਸੀਂ ਤੁਹਾਡੇ ਉੱਤੇ ਬਾਦਸ਼ਾਹ ਦਾ ਹੱਥ ਆ ਤੁਹਾਡੇ ਕੋਲੇ ਬੜੀ ਵੱਡੀ ਫੌਜ ਆ ਪਰ ਜਦੋਂ ਕੋਈ ਨਾ ਉੱਠਿਆ ਬਾਦਸ਼ਾਹ ਕਹਿਣ ਲੱਗਿਆ ਉਹ ਕੋਈ ਮੇਰੀ ਫੌਜ ਵਿੱਚ ਮਰਦ ਹੈ ਕੋਈ ਤੇ ਉਸ ਸਮੇਂ ਲੱਲਾ ਬੋਲ ਉੱਠਿਆ ਲੱਲਾ ਬੋਲ ਨੇ ਪੰਨਾ ਦਾ ਬੀੜਾ ਮੂੰਹ ਵਿੱਚ ਪਾਇਆ ਤੇ ਲੱਲਾ ਬੋਲ ਦੇ ਨਾਲ ਕਮਰ ਬੋਲ ਦਾ ਭਰਾ ਉੱਠਿਆ ਦੋ ਕਮਰ ਬੋਲ ਦੇ ਬੇਟੇ ਉੱਠੇ ਸਮਸ ਬੋਲ ਤੇ ਕਾਲੀ ਬੋਲ ਇੱਕ ਇਹਨਾਂ ਦਾ ਭਤੀਜਾ ਕਾਲੀ ਬੋਲ ਇਹ 35,000 ਫੌਜ ਲੈ ਕੇ ਤੁਰੇ ਨੇ ਆਉਂਦੇ ਆਖਰੀ ਕਵਿਤਾ ਕਹਿਣੀ ਹੈ ਪ੍ਰਬੰਧਕਾਂ ਵੱਲੋਂ ਸਮੇਂ ਦੀ ਸਮਾਪਤੀ ਹੈ ਇਸ ਲਈ ਉਹ ਖਾਲਸਾ ਜੀ ਇਹ ਜੰਗ ਦਾ ਸੀਨ ਆ ਜਿਸ ਸਮੇਂ ਇਹ ਲੱਲਾ ਬੇਲ ਮੰਜਲਾ ਮਾਰਦਾ ਲਹਿਰ ਮਹਾਰਾਜ ਦੀ ਧਰਤੀ ਵੱਲ ਆਇਆ ਇੱਧਰ ਸੂਰਮੇ ਪਾਉਣ ਆਏ ਚੌਧਰੀ ਰਾਏ ਜੋਧਾ ਭਾਈ ਜੇਠਾ ਜੀ ਨੇ ਭਾਈ ਜਾਤੀ ਮਰਦੀ ਨੇ ਭਾਈ ਫਿਰੀ ਚੰਦੀ ਆ ਤੇ ਇਹ ਜੋਧਾ ਨੇ ਸਤਿਗੁਰ ਦੇ ਸਤਿਗੁਰਾਂ ਨੇ ਪੰਜਾਂ ਹਿੱਸਿਆਂ ਨੂੰ ਫੌਜ ਨੂੰ ਵੰਡ ਦਿੱਤਾ ਤੇ ਇੱਕ ਪਾਸੇ ਹਸਨ ਖਾਂ ਜਸੂਸ ਆ ਲੱਲਾ ਬੇਲ ਦਾ ਤੇ ਇਹ ਖਬਰ ਲੈਣ ਵਾਸਤੇ ਗਿਆ ਤੇ ਫੜਿਆ ਗਿਆ ਜਿਸ ਵੇਲੇ ਫੜਿਆ ਗਿਆ ਪੇਸ਼ ਕੀਤਾ ਮਹਾਰਾਜ ਜੀ ਇਹਨੇ ਕੁਝ ਵੱਧ ਘੱਟ ਗੱਲ ਕੀਤੀ ਤੇ ਬਿਧੀ ਚੰਦ ਹੋਣਾ ਨੇ ਇਹਦਾ ਕਟਾਪਾ ਚਾੜ ਦਿੱਤਾ ਤੇ ਬਿਧੀ ਚੰਦ ਕਟਾਪੇ ਤੋਂ ਬਾਅਦ ਇਹਨੇ ਜਾ ਕੇ ਇਹਨੇ ਬੇਨਤੀ ਕੀਤੀ ਮੈਂ ਵੇਖਿਆ ਖੁਦਾ ਦਾ ਰੂਪ ਆ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖੁਦਾ ਦਾ ਰੂਪ ਆ ਲੱਲਾ ਬੇਲ ਕਰਨ ਲੱਗਿਆ ਦਰਸ਼ਨ ਕਰ ਲਓ ਚੰਗੇ ਰਹਾਂਗੇ ਅੱਗੇ ਆਪਾਂ ਜੰਗਾਂ ਲੜੀਆਂ ਤੇ ਹਾਰ ਗਏ ਤੇ ਖਾਲਸਾ ਜੀ ਜਿਸ ਸਮੇਂ ਇਹ ਨਾਮ ਲਿਆ ਤੇ ਉਹਦੀ ਮਹਿਮਾ ਕਰੀ ਗਿਆ ਨਾ ਮਹਾਰਾਜ ਦੀ ਫਿਰ ਲੱਲਾ ਬੇਲ ਉਹਨਾਂ ਨੇ ਇਹਨੂੰ ਇੰਨਾ ਫੈਂਟਾ ਚਾੜਿਆ ਇੰਨਾ ਫੈਂਟਾ ਚਾੜਿਆ ਕਿ ਆਪਣੀ ਫੌਜ ਵਿੱਚੋਂ ਕੁੱਟ ਕੇ ਕੱਢਤਾ ਤੇ ਮਹਾਰਾਜ ਕੋਲੇ ਆਇਆ ਸਤਿਗੁਰ ਜੀ ਮੈਨੂੰ ਪਹਿਲਾਂ ਤੁਹਾਡੇ ਸਿੱਖਾਂ ਨੇ ਕੁੱਟਿਆ ਤੇ ਮਗਰੋਂ ਮੈਂ ਤੁਹਾਡੀ ਉਸਤ ਕੀਤੀ ਤੇ ਉਹਨਾਂ ਨੇ ਮੈਨੂੰ ਕੁੱਟਿਆ ਤੇ ਮੈਨੂੰ ਫੌਜ ਵਿੱਚ ਕੱਢ ਦਿੱਤਾ ਹੁਣ ਮੈਂ ਕੀ ਕਰਾਂ ਸਤਿਗੁਰ ਜੀ ਕਹਿੰਦੇ ਤੂੰ ਤਾਂ ਇਸ ਫੌਜ ਦਾ ਕਮਾਂਡਰ ਬਣੇਗਾ ਤੇ ਤੂੰ ਲਾਹੌਰ ਦਾ ਗਵਰਨਰ ਬਣੇਗਾ ਮਹਾਰਾਜ ਨੇ ਇਹੋ ਜਿਹੇ ਬਖਸ਼ਿਸ਼ਾਂ ਕੀਤੀਆਂ ਤੇ ਆਪਣੇ ਕੋਲੇ ਰੱਖਿਆ ਬਿਧੀ ਚੰਦ ਜੀ ਹੁਣ ਕਹਿੰਦੇ ਮਹਾਰਾਜ ਜੀ ਇਹ ਦੁਸ਼ਮਣ ਦਾ ਜਸੂਸ ਹੈ ਖਤਰੇ ਤੋਂ ਖਾਲੀ ਨਹੀਂ ਇਹਨੂੰ ਕਿਉਂ ਰੱਖਿਆ ਕੋਲੇ ਮਹਾਰਾਜ ਜੀ ਕਹਿਣ ਲੱਗੇ ਬਈ ਗੁਰੂ ਨਾਨਕ ਦਾ ਘਾਰਾ ਇੱਥੇ ਚੋਰ ਆਵੇ ਠੱਗ ਆਵੇ ਵਿਰੋਧੀ ਆਵੇ ਸੱਜਣ ਆਵੇ ਮਿੱਤਰ ਆਵੇ ਕੋਈ ਵੀ ਆਵੇ ਇੱਥੋਂ ਦਰਕਾਰਿਆ ਨਹੀਂ ਜਾ ਸਕਦਾ ਇੱਥੇ ਸਾਰੇ ਮੰਗਤੇ ਨੇ ਦੁਨੀਆ ਦੇ ਭਾਵੇਂ ਕੋਈ ਵੀਰ ਆ ਭਾਵੇਂ ਕੋਈ ਗਰੀਬ ਆ ਭਾਵੇਂ ਕੋਈ ਫਕੀਰ ਆ ਤੇ ਇੱਥੇ ਸਾਰੇ ਮੰਗਣ ਵਾਸਤੇ ਆਉਂਦੇ ਆ ਇਹ ਵੀ ਮੰਗਣ ਵਾਸਤੇ ਆਇਆ ਇਹ ਇੱਥੇ ਹੀ ਠੀਕ ਆ ਮਹਾਰਾਜ ਨੇ ਆਪਣੇ ਕੋਲ ਰੱਖਿਆ ਕਹਿੰਦੇ ਪਹਿਲਾਂ ਰਾਤ ਨੂੰ 12 ਵਜੇ ਜੰਗ ਸ਼ੁਰੂ ਹੋਈ ਆ ਰਾਤ ਨੂੰ 12 ਵਜੇ ਜੰਗ ਸ਼ੁਰੂ ਹੋਈ ਆ 18 ਘੰਟੇ ਜੰਗ ਚੱਲੀ ਆ ਇਹ 18 ਘੰਟੇ ਜੰਗ ਚੱਲੀ ਆ ਤੇ 18 ਘੰਟਿਆਂ ਵਿੱਚ ਵੀ ਤੇ ਸਤਿਗੁਰੂ ਜੀ ਨੇ ਇਹ ਜੰਗ ਜਿੱਤ ਲਈ ਆ ਤੇ ਆਖਰੀ ਕਾਫਲਾ ਰਵਾਨਾ ਕੀਤਾ ਜਸੂਰ ਨੂੰ ਦੇ ਕੇ ਉਸ ਇਤਿਹਾਸ ਦੇ ਪੰਨੇ ਨੂੰ ਕਹਿਣ ਜਾ ਰਿਹਾ ਖਾਲਸਾ ਜੀ ਜਿਸ ਸਮੇਂ ਕਮਰ ਬੇਗ ਮਾਰਿਆ ਗਿਆ ਕਾਸਮ ਬੇਗ ਮਾਰਿਆ ਗਿਆ ਸਮਸ ਬੇਗ ਆਇਆ ਸਮਸ ਬੇਗ ਦਾ ਮੁਕਾਬਲਾ ਭਾਈ ਜੇਠੇ ਨੇ ਕੀਤਾ ਭਾਈ ਜੇਠੇ ਜੀ ਦੀ ਬਹੁਤ ਵੱਡੀ ਉਮਰ ਸੀ ਤੇ ਭਾਈ ਸਮਸ ਖਾਨ ਸੀ ਜਿਹੜਾ ਇਹ 18-19 ਸਾਲ ਦਾ ਸੀ ਤੇ ਸਮਸ ਬੇਗ ਕਹਿਣ ਲੱਗਿਆ ਬਜ਼ੁਰਗਾਂ ਤੇਰੇ ਆਰਾਮ ਕਰਨ ਦੇ ਦਿਨ ਨੇ ਤੂੰ ਚਲੇ ਜਾ ਆਰਾਮ ਕਰ ਜਾ ਕੇ ਆਪਣੇ ਗੁਰੂ ਨੂੰ ਸਾਡੇ ਕੋਲ ਸਪੁਰਦ ਕਰ ਦੇ ਗ੍ਰਿਫਤਾਰ ਕਰਵਾ ਦੇ ਭਾਈ ਜੇਠਾ ਜੀ ਕਹਿਣ ਲੱਗਿਆ ਨੌਜਵਾਨਾਂ ਮੈਨੂੰ ਤੇਰੇ ਤੇ ਤਰਸ ਆਉਂਦਾ ਤੈਂ ਸਾਰੀ ਦੁਨੀਆ ਵੇਖਣੀ ਆ ਜੇ ਤੇਰੀ ਉਮਰ ਬੜੀ ਘੱਟ ਹੈ ਤੇ ਤੂੰ ਜਾ ਕੇ ਆਪਣੀ ਮਾਂ ਦੀ ਗੋਦ ਵਿੱਚ ਲੋਰੀਆਂ ਲੈ ਲੈ ਤੇ ਅਸੀਂ ਤਾਂ ਸਾਰੀ ਉਮਰ ਭੋਗ ਲਈ ਹੈ ਤੇ ਸਾਨੂੰ ਤਾਂ ਅਕਾਲ ਪੁਰਖ ਦੀ ਬਾਣੀ ਦਾ ਰੰਗ ਚੜਿਆ ਤੇ ਗੁਰਮ
ਕਦੇ ਮਰਦੇ ਨਹੀਂ ਹੁੰਦੇ, ਹਮੇਸ਼ਾ ਲਈ ਦੁਨੀਆਂ ਦੇ ਉੱਤੇ ਅਮਰ ਹੁੰਦੇ ਨੇ। ਤੇ ਇਹ ਜੱਗ ਸਰਾਈ ਮੁਸਾਫਰਾਂ ਦੀ ਇੱਥੇ ਜੋਰ ਵਾਲੇ ਕਈ ਆ ਗਏ, ਸਦਾਦ ਨਮਰੂਦ ਫਰਾਉਣ ਜਹੋ ਦਾਦੇ ਬੰਨ ਖਦਾ ਕਹਾ ਗਏ, ਅਕਬਰ ਸ਼ਾਹ ਜਹਿਮੂਦ ਦਿੱਲੀ ਫੇਰਾ ਬਾਗ ਬਣ ਜਾ ਰਿਹਾ ਆ ਗਏ, ਸ਼ਾਹ ਮੁਹੰਮਦ ਰਹੇਗਾ ਰੱਬ ਸੱਚਾ ਵੀ ਬਾਜੇ ਝੂਠ ਦੇ ਕਈ ਵਜਾ ਗਏ, ਕਦੇ ਰੱਬ ਨਹੀਂ ਝੂਠਾ ਹੋਇਆ। ਤੇ ਇਸ ਕਰਕੇ ਤੇ ਇਹ ਰੱਬ ਦੀ ਮੂਰਤ ਦੇ ਨਾਲ ਲੜਨ ਵਾਸਤੇ ਆ ਰਹੇ ਨੇ, ਖੁਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਜੰਗ ਲੜਨ ਵਾਸਤੇ ਆ ਰਹੇ ਆ। ਜਦੋਂ ਕਮਰ ਬੇਗ, ਸਮਸ ਬੇਗ, ਤਾਸਮ ਬੇਗ ਚੜ੍ਹਾਈ ਕਰ ਗਿਆ ਤੇ ਸਮਸ ਬੇਗ ਇਸ ਤਰ੍ਹਾਂ ਮਾਰਿਆ, ਭਾਈ ਜੱਠੇ ਨੇ ਗੁੱਤਮ ਗੁੱਤੀ ਹੋ ਗਏ, ਇੰਨੇ ਨੇੜੇ ਹੋਏ, ਗੁੱਤਮ ਗੁੱਤੀ ਹੋ ਗਏ, ਧਰਤੀ ਤੇ ਦੋਨੇ ਕਲੇ ਇੱਕ ਦੂਜਾ ਉੱਪਰ ਥੱਲੇ ਹੁੰਦੇ ਰਹੇ ਤੇ ਆਖਰ ਦੋ ਹੀ ਗਿੱਟੇ ਭਾਈ ਜੱਠੇ ਦੇ ਹੱਥ ਵਿੱਚ ਆ ਗਏ ਸਮਸ ਬੇਗ ਦੇ, ਤੇ ਭਾਈ ਜੱਠੇ ਨੇ ਦੋ ਹੀ ਗਿੱਟੇ ਜ਼ੋਰ ਨਾਲ ਫੜੇ, ਜ਼ੋਰ ਨਾਲ ਫੜੇ ਤੇ ਆਪਣੇ ਆਲੇ ਦੁਆਲੇ ਜ਼ੋਰ ਨਾਲ ਘੁਮਾ ਕੇ ਪਟਕਾ ਕੇ ਧਰਤੀ ਤੇ ਮਾਰਿਆ ਤੇ ਕੀਰਤਨ ਸੋਹਲਾ ਪੜਤਾ ਉਹਦਾ। ਤੇ ਐਡੀ ਵੱਡੀ ਤਾਕਤ ਭਾਈ ਜੱਠੇ ਹੋਏ ਸੀ ਤੇ ਭਾਵੇਂ ਉਮਰ ਬਹੁਤ ਵੱਡੀ ਸੀ, ਤੇ ਜਦੋਂ ਜਿਸ ਸਮੇਂ ਸਮਸ ਬੇਗ ਚੜ੍ਹਾਈ ਕਰ ਗਿਆ ਤੇ ਲੱਲਾ ਬੇਗ ਪਿੰਡਿਆ, ਉਹ ਮੇਰੇ ਘਰ ਦੇ ਸਾਰੇ ਲੋਕ ਮਰ ਗਏ ਨੇ, ਸਾਰੀ ਘੋੜੀ ਕੱਢ ਗਈ ਮੌਤ ਦੀ, ਪਰ ਉਹ ਪਿੰਡਾ ਪਿੰਡਾ ਕਾਬਲੀ ਬੇਗ ਨੂੰ ਨਾਲ ਲੈ ਕੇ ਚੜ੍ਹਾਈ ਕਰਕੇ ਆਇਆ ਤੇ ਮਹਾਰਾਜ ਨੇ ਜਾਤੀ ਮਨ ਨੂੰ ਭੇਜਿਆ, ਜਾਤੀ ਮਨ ਮੁਕਾਬਲਾ ਕਰਦਾ ਕਰਦਾ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਿਆ ਤੇ ਜਸੂਸ ਹਸਨ ਖਾਨ ਨੇ ਕਿਹਾ ਮਹਾਰਾਜ ਤੇ ਹੋਰ ਸਮਾਂ ਹੈ, ਇਸ ਸਮੇਂ ਨੂੰ ਸਾਂਭਿਆ ਜਾਵੇ। ਮੇਰੇ ਸਤਿਗੁਰੂ ਜੀ ਨੇ ਆਪਣੇ ਭੱਠੇ ਦੇ ਵਿੱਚੋਂ ਇੱਕ ਤੀਰ ਕੱਢਦਿਆਂ ਹੋਇਆ ਜੰਗ ਦੀ ਆਰੰਭਤਾ ਕਰਦੇ ਇੱਕ ਤੀਰ ਚਲਾਇਆ, ਘੋੜੇ ਤੇ ਸਵਾਰ ਹੋਏ ਉਹ ਮੈਦਾਨੇ ਜੰਗ ਵਿੱਚ ਆ ਗਏ ਨੇ। ਜਦ ਮੈਦਾਨੇ ਜੰਗ ਦੇ ਵਿੱਚ ਆ ਗਏ ਤੇ ਸਾਰਿਆਂ ਨੇ ਦੇਖਿਆ ਉਹ ਭਲਕੀ ਵਾਲਾ ਕੌਣ ਆ, ਉਹੀ ਉਹ ਲੱਗਦਾ ਜਿਹੜਾ ਮੀਰੀ ਪੀਰੀ ਦਾ ਮਾਲਕ ਜਿਸ ਨੂੰ ਆਖਦੇ ਆ, ਤੇ ਸਾਰੇ ਸੁਣ ਸਵਾਰ ਹੁੰਦੇ ਭਾਵੇਂ ਦੂਸਰੇ ਪਾਸੇ ਜੰਗ ਲੱਗੀ ਸੀ ਪਰ ਉਸ ਸਮੇਂ ਦਰਬਾਰ ਸੀ ਤੇ ਦੋਨੇ ਧਿਰਾਂ ਖੜ ਗਈਆਂ ਤੇ ਲੱਲਾ ਬੇਗ ਨੇ ਆਖਿਆ ਮੈਂ ਮੁਕਾਬਲਾ ਕਰਨਾ। ਹੁਣ ਗੁਰੂ ਸਾਹਿਬ ਨੇ ਕਿਹਾ ਵੀ ਲੱਲਾ ਬੇਗ ਤੂੰ ਕਸਮ ਝੱਖਾ ਕੇ ਆਇਆ ਪ੍ਰਾਣ ਦੀ, ਤੂੰ ਪਾਨਾ ਦਾ ਡੂੰਡਾ ਚੁੱਕਿਆ ਤੇ ਵਾਅਦਾ ਕੀਤਾ ਮੈਂ ਫੜ ਕੇ ਲੈ ਕੇ ਆਵਾਂਗਾ ਛੇਵੇਂ ਅਵਤਾਰ ਨੂੰ, ਹੁਣ ਜੇ ਤੂੰ ਨਾ ਫੜਿਆ ਤੇ ਫਿਰ ਇਸ ਦੁਨੀਆ ਤੋਂ ਦਾਂ ਤਾਂ ਤੂੰ ਜਾਏਗਾ, ਜਦ ਤੂੰ ਸਾਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਏਗਾ ਇਹਨਾਂ ਵਿੱਚੋਂ ਇੱਕ ਗੱਲ ਹੋਏਗੀ। ਮਹਾਰਾਜ ਨੇ ਆਖਿਆ ਵੀ ਲੈ ਹੁਣ ਫਿਰ ਕਰ ਵਾਰ, ਮਹਾਰਾਜ ਨੂੰ ਕਹਿਣ ਲੱਗਿਆ ਅਸੀਂ ਪਹਿਲਾ ਵਾਰ ਅਸੀਂ ਨਹੀਂ ਕਰਦੇ, ਮਹਾਰਾਜ ਕਹਿੰਦੇ ਅਸੀਂ ਵੀ ਨਹੀਂ ਪਹਿਲਾ ਵਾਰ ਕਰਦੇ, ਸਤਿਗੁਰਾਂ ਨੇ ਕਿਹਾ ਕਰ ਵਾਰ, ਆਖਰ ਪਹਿਲਾ ਵਾਰ ਕੀਤਾ, ਸਤਿਗੁਰਾਂ ਨੇ ਹੱਸ ਕੇ ਆਖਿਆ ਲੱਲਾ ਬੇਗ ਤੇਰਾ ਨਿਸ਼ਾਨਾ ਸਹੀ ਨਹੀਂ ਵੱਜਿਆ, ਮਹਾਰਾਜ ਨੇ ਢਾਲ ਉੱਤੇ ਰੋਕਿਆ, ਮਹਾਰਾਜ ਕਹਿੰਦੇ ਫਿਰ ਕਰ ਵਾਰ, ਤੇ ਜਦ ਦੂਸਰਾ ਵਾਰ ਕੀਤਾ ਮਹਾਰਾਜ ਜੀ ਹੱਸ ਕੇ ਫਿਰ ਆਪਣੇ ਮੋਢੇ ਦੇ ਉੱਪਰ ਦੀ ਦੂਸਰਾ ਵਾਰ ਲੰਘਿਆ, ਮਹਾਰਾਜ ਕਹਿਣ ਲੱਗੇ ਲੱਲਾ ਬੇਗ ਤੇਰੇ ਉਸਤਾਦ ਨੇ ਤੈਨੂੰ ਨਿਸ਼ਾਨਾ ਲਾਉਣਾ ਨਹੀਂ ਦੱਸਿਆ, ਉਹ ਕ੍ਰੋਧ ਵਿੱਚ ਆਉਂਦਾ ਰਿਹਾ ਤੇ ਸਤਿਗੁਰ ਜੀ ਆਪਣੀ ਅਕਾਲ ਪੁਰਖ ਦੀ ਤਾਕਤ ਉਹਦੇ ਉੱਤੇ ਕਿਰਪਾ ਦੇ ਪਾਤਰ ਨੂੰ ਬਣਾਉਂਦੇ ਰਹੇ ਵੀ ਇਹਦਾ ਹੰਕਾਰ ਟੁੱਟ ਜਾਵੇ, ਪਰ ਹੰਕਾਰ ਨਹੀਂ ਟੁੱਟਦਾ, ਮਨ ਉੱਤਰ ਹੰਕਾਰ ਦੇ ਕਿੰਗਰੇ ਤੋਂ ਨਦੀਆਂ ਵੱਲ ਨਿਮਾਣਾ ਦੇ ਬਹਿੰਦੀਆਂ ਨੇ, ਪੱਤਰ ਛੱਲਾਂ ਦੇ ਬੱਟ ਨੂੰ ਚੂਪ ਲੈਂਦੇ ਢਿਗਾ ਦੇਖ ਦਰਿਆਵਾਂ ਵੱਲ ਢਹਿੰਦੀਆਂ ਨੇ, ਸੁਰਮੇ ਬਾਂਗ ਬਰੀਕ ਹੋ ਰੰਗ ਚੜ੍ਹਦੇ ਸੋਹਣੇ ਹੱਥੀ ਜੋ ਚੜ੍ਹਦੀਆਂ ਮਹਿੰਦੀਆਂ ਨੇ, ਜਿਨ੍ਹਾਂ ਗੁਰੂ ਦੇ ਨਾਮ ਦਾ ਰਟਣ ਕੀਤਾ ਉਹਨਾਂ ਦੇ ਮੁੱਖ ਤੇ ਲਾਲੀਆਂ ਰਹਿੰਦੀਆਂ ਨੇ, ਉਹ ਹਾਰਦੇ ਨਹੀਂ, ਉਹ ਲੁਕਦੇ ਨਹੀਂ, ਉਹ ਝੁਕਦੇ ਨਹੀਂ, ਉਹ ਬਹਿਦੇ ਨਹੀਂ, ਉਹ ਟੁੱਟਦੇ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਲੈ ਬਈ ਹੁਣ ਸਾਂਭੀ ਕਰਾਂ ਸਤਿਗੁਰੂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਗੰਗਾ ਦੇ ਜਾਏ, ਗੁਰੂ ਅਰਜਨ ਦੇ ਮਹਾਰਾਜ ਦੇ ਸਾਹਿਬਜ਼ਾਦੇ ਸਿੱਖਾਂ ਦੇ ਸ਼ੇਰੇ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਰੂਪ ਘੋੜੇ ਤੇ ਸਵਾਰ ਨੇ ਬਈ, ਸਤਿਗੁਰਾਂ ਨੇ ਦੋ ਧਾਰਾ ਖੰਡਾ ਕੱਢਿਆ, ਉਹ ਵੀ ਆਪਣੇ ਘੋੜੇ ਉਲਾਈ ਆਂਡੀ ਹੋਰ ਮੱਥੇ ਨੂੰ ਤੇ ਪਾਈਏ ਤੋੜੀ ਦੋਏ ਫੜਕੇ ਨੇ ਮਹਾਰਾਜ ਦੇ ਜੋਸ਼ ਵਿੱਚ ਆ ਕੇ ਲਾਵੇ ਵਾਰ ਕਰ ਲਈ ਢਾਡੀ ਕਿੱਥੇ ਕੋਲ ਹੋ
ਦਾ ਫਰਮ ਜਿਹੜੇ ਇੱਕ ਦਿਨ ਆਜ਼ਾਦ ਹੋ ਜਾਂਦੇ ਨੇ ਅਣਖ ਤਾਈ ਕੁਰਬਾਨੀ ਦਾ ਜਾਗ ਲਾ ਕੇ ਜੱਗ ਉੱਤੇ ਨਾਮ ਚਮਕਾਮ ਦੇ ਨੇ ਕਤਰਾ ਕਤਰਾ ਜੋ ਖੂਨ ਦਾ ਲਾਉਣ ਲੇਖੇ ਹਸ ਗੀਤ ਆਜ਼ਾਦੀ ਦੇ ਗਾਮ ਦੇ ਨੇ ਸਿਕੰਦਰ ਲਹਾਰ ਦੇ ਸੜਕ ਤੇ ਹੋਰ ਪੂਰੇ ਵਿੱਚ ਮੈਦਾਨ ਦੇ ਫਤਿਹ ਪਾਉਣ ਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਲੱਲਾ ਬੇਗ ਨੂੰ ਪਾਰ ਬੁਲਾਇਆ ਤਾਂ ਤੇ ਕਾਬਲੀ ਬੇਗ ਲੱਗਿਆ ਮੂਹਰੇ ਨੂੰ ਆਉਂਦਾ ਤੇ ਕਾਬਲੀ ਬੇਗ ਦਾ ਵੀ ਕੀਰਤਨ ਸੋਹਣਾ ਪੜ੍ਹ ਦਿੱਤਾ ਫੌਜ ਭੱਜ ਗਈ ਆ ਤੇ ਜਦੋਂ ਹਸਨ ਖਾਂ ਜਸੂਸ ਨੂੰ ਮਹਾਰਾਜ ਨੇ ਜਿਹੜੇ ਮਹਾਰਾਜ ਨੇ ਫੌਜ ਦੇ ਡਿੱਗੇ ਆਏ ਤੇ ਕੁਝ ਫੌਜੀ ਦੇ ਕੇ ਲਾਹੌਰ ਨੂੰ ਭੇਜ ਦਿੱਤਾ ਤੇ ਇਹ ਜੰਗ 18 ਮਗਰ ਨੂੰ 18 ਘੰਟੇ ਚੱਲਿਆ ਤੇ ਇਹ 1631 ਦੇ ਵਿੱਚ ਜੰਗ ਹੋਇਆ ਤੀਸਰਾ ਜੰਗ ਸੀ ਤੇ ਇਹਨਾਂ ਦੋ ਜੰਗਾਂ ਦੇ ਵਿੱਚ ਮਹਾਰਾਜ ਨੇ ਪੈਂਦੇ ਖਾਨ ਨੂੰ ਨਹੀਂ ਲਿਆਂਦਾ ਪਹਿਲੇ ਜੰਗ ਵਿੱਚ ਪੈਂਦੇ ਖਾਨ ਆਇਆ ਤੇ ਆਖਰੀ ਜੰਗ ਪੈਂਦੇ ਖਾਨ ਦੇ ਨਾਲ ਹੀ ਹੋਇਆ ਕਰਤਾਰਪੁਰ ਦਾ ਅਸਲੀ ਆਓ ਖਾਲਸਾ ਜੀ ਸੰਗਤਾਂ ਦੇ ਦਰਸ਼ਨ ਕਰ ਰਹੇ ਸੀ ਇਤਿਹਾਸ ਕਹਿ ਰਹੇ ਸੀ ਸਤਿਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰ ਦੇ ਮਾਲਕ ਸਤਿਗੁਰਾਂ ਦੇ ਤੇ ਉਹਨਾਂ ਦੀ ਯਾਦ ਦੇ ਅੰਦਰ ਜੁੜੇ ਆ ਇਸ ਧਰਤੀ ਨੂੰ ਮਹਾਰਾਜ ਨੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਬਣਾਇਆ ਦੁਨੀਆਂ ਦੇ ਲੱਖਾਂ ਲੋਕ ਇੱਥੇ ਨਤਮਸਤਕ ਹੁੰਦੇ ਨੇ ਆਓ ਆਪਾਂ ਵੀ ਆਪਣੀ ਵਿਗੜੀ ਜ਼ਿੰਦਗੀ ਦੇ ਕੁਝ ਸਵਾਸਾਂ ਦੀਆਂ ਘੜੀਆਂ ਨੂੰ ਇੱਕ ਸਫਲ ਕਰ ਲਈਏ ਸਤਿਗੁਰੂ ਜੀ ਕਿਰਪਾ ਕਰਨ ਸਾਰੇ ਬੇਨਤੀ ਕਰੀਏ ਕਿ ਸਾਡੇ ਮਨ ਨੂੰ ਇਕਾਗਰਤਾ ਆ ਜਾਵੇ ਤੇ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਜੁੜ ਜਾਈਏ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜ ਬੈਠੇ ਜਿਹੜੇ ਪ੍ਰਬੰਧਕ ਨੇ ਸਾਰੇ ਪ੍ਰਬੰਧਕ ਸਾਰੀ ਸੰਗਤ ਪ੍ਰਬੰਧਕ ਆ ਸਾਰੇ ਵੀਰ ਪ੍ਰਬੰਧਕ ਨੇ ਬਹੁਤ ਹੀ ਧੰਨਵਾਦ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦਾ ਕੋਟ ਕੋਟ ਧੰਨਵਾਦ ਬਹੁਤ ਹੀ ਸਤਿਕਾਰਯੋਗ ਬਾਬਾ ਜਰਨੈਲ ਸਿੰਘ ਜੀ ਉਹਨਾਂ ਧੰਨਵਾਦ ਕਰਦੇ ਆ ਜੀ ਤੇ ਪ੍ਰਧਾਨ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ ਰਾਣੂ ਤੇ ਸਰਪੰਚ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਹਰਜਿੰਦਰ ਸਿੰਘ ਜੀ ਸਰਦਾਰ ਝਲਮਣ ਸਿੰਘ ਜੀ ਦਿਦਾਰ ਸਿੰਘ ਜੀ ਸਰਦਾਰ ਮਨਜੀਤ ਸਿੰਘ ਜੀ ਸਰਦਾਰ ਹੰਡੇਕ ਸਿੰਘ ਜੀ ਸੋਢੀ ਰਾਮਪੰਚ ਤੇ ਸੰਤੋਖ ਸਿੰਘ ਜੀ ਬਲਵਿੰਦਰ ਪੰਚ ਤੇ ਰਾਮ ਨਭਾਇਆ ਲੰਬੜਦਾਰ ਜੀ ਜਸਵਿੰਦਰ ਸਿੰਘ ਜੀ ਮਨਦੀਪ ਸਿੰਘ ਜੀ ਹੋਰ ਵੀ ਜਿਨ੍ਹਾਂ ਦੇ ਨਾਂ ਨਹੀਂ ਬੋਲ ਸਕੇ ਤੇ ਸਾਧ ਸੰਗਤ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੋਂ ਅਸੀਂ ਰਹਿਮਤਾਂ ਲੈਣ ਵਾਸਤੇ ਆਏ ਹਾਂ ਇੱਥੋਂ ਅਸੀਂ ਆਪਣੀ ਜ਼ਿੰਦਗੀ ਨੂੰ ਵਿਗੜੀ ਨੂੰ ਸਵਾਰਨ ਵਾਸਤੇ ਬੇਨਤੀ ਕਰਨ ਵਾਸਤੇ ਆਏ ਹਾਂ ਸਤਿਗੁਰ ਜੀ ਕਿਰਪਾ ਕਰਨ ਇਹ ਆਪਣੀ ਬੇਨਤੀ ਪ੍ਰਵਾਨ ਕਰਨ ਹਾਜ਼ਰੀਆਂ ਦਰ ਪ੍ਰਵਾਨ ਕਰਨ ਤਾਂ ਕਿ ਸਾਡੀ ਜ਼ਿੰਦਗੀ ਦੀਆਂ ਘੜੀਆਂ ਸਫਲ ਹੋ ਜਾਣ ਮੇਰੇ ਸਾਥੀ ਅਮਰਜੀਤ ਸਿੰਘ ਜੀ ਸ਼ੇਰੀਆਂ ਦਰਸ਼ਨ ਕਰ ਰਹੇ ਸੀ ਮੇਰੇ ਖੱਬੇ ਪਾਸੇ ਆਪ ਜੀ ਦੇ ਦੇਵਤਾ ਵਰਗੀ ਸੰਗਤ ਦਰਸ਼ਨ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰ ਰਹੇ ਸੀ ਤੇ ਸਰੰਗੀ ਮਾਸਟਰ ਗੁਰਪ੍ਰੀਤ ਪਾਲ ਸਿੰਘ ਜੀ ਤੇ ਅੰਮ੍ਰਿਤਗੜ੍ਹ ਵਾਲੇ ਤੇ ਸਰੰਗੀ ਦੀਆਂ ਸੁਰਾਂ ਦੇ ਵਿੱਚ ਮੁਗਧ ਹੋ ਕੇ ਸੰਗਤ ਦੇ ਦਰਸ਼ਨ ਕਰ ਰਹੇ ਸੀ ਤੇ ਮੇਰੇ ਸੱਜੇ ਪਾਸੇ ਭਾਈ ਸੰਦੀਪ ਸਿੰਘ ਜੀ ਲਹਾਰਾ ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧਿਆਨ ਧਰ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਸਤਿਗੁਰੂ ਜੀ ਦੇ ਇਤਿਹਾਸ ਦੀਆਂ ਬੇਨਤੀਆਂ ਕਰਦੇ ਹੋਏ ਆਪਣੇ ਆਪ ਨੂੰ ਵਡਭਾਗੇ ਬਣਾ ਰਹੇ ਹਨ ਸਤਿਗੁਰੂ ਜੀ ਕਿਰਪਾ ਕਰਨ ਦਾਸ ਆਪ ਜੀ ਦੇ ਚਰਨ ਕਮਲਾਂ ਦੀ ਧੂੜ ਪ੍ਰਬੰਧਕਾਂ ਦੇ ਇਸ ਉਪਰਾਲੇ ਦੇ ਸਦਕਾ ਆਪ ਜੀ ਦੇ ਦਰਸ਼ਨ ਕੀਤੇ ਹਨ ਸਿਕੰਦਰ ਸਿੰਘ ਲਹਾਰਾ ਭੁੱਲਾਂ ਹੋਈਆਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ ਇਤਿਹਾਸ ਬੋਲਦਿਆਂ ਹੋਇਆਂ ਕਿਉਂਕਿ ਬੰਦਾ ਭੁੱਲਣਹਾਰ ਹੈ ਸਤਿਗੁਰੂ ਜੀ ਕਿਰਪਾ ਕਰਦੇ ਨੇ ਜਿੰਨਾ ਕੁਛ ਵੀ ਆਪਾਂ ਬੋਲਦੇ ਹਾਂ ਇਹ ਸਤਿਗੁਰੂ ਜੀ ਕਿਰਪਾ ਕਰਦੇ ਨੇ ਅਸਲੀ ਸਤਿਗੁਰੂ ਜੀ ਕਿਰਪਾ ਕਰਨ ਸੰਗਤ ਅਸੀਸ ਦੇਵੇ ਤੇ ਸਾਡੀਆਂ ਹੋਈਆਂ ਭੁੱਲਾਂ ਨੂੰ ਮਾਫ ਕਰਨਾ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ ਆਓ ਲਵਾਈਏ ਹਾਜ਼ਰੀ ਫਿਰ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰੀਏ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਆਓ ਸਿਕੰਦਰ ਸਿੰਘ ਲਹਾਰੇ ਦੇ ਢਾਡੀ ਜਥੇ ਦੀ ਹਾਜ਼ਰੀ ਕਰੋ ਜੀ ਪ੍ਰਮਾਣ ਗੱਜ ਵੱਜ ਕੇ ਇੱਕ ਵਾਰੀ ਫਿਰ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸੰਗਤ ਜੀ ਵਾਹਿਗੁਰੂ